ਸਤਿ ਸ਼੍ਰੀ ਅਕਾਲ ਅਮਰਜੀਤ ਜੀ, ਦੱਸੋ ਤੁਹਾਨੂੰ ਕੀ ਪ੍ਰੋਬਲਮ ਸੀਗੀਆਂ? ਮੈਨੂੰ ਐਲਰਜੀ ਦੀ ਪ੍ਰੋਬਲਮ ਸੀ। ਛਿੱਕਾਂ ਬਹੁਤ ਆਉਂਦੀਆਂ, ਨੱਕ ਤੋਂ ਪਾਣੀ, ਅੱਖ ਤੋਂ ਪਾਣੀ, ਗਲੇ 'ਚ ਖਾਰਿਸ਼, ਅੱਖਾਂ ਦੇ ਉੱਪਰ ਖਾਰਿਸ਼ ਹੋਣੀ। ਕਦੋਂ ਤੋਂ ਪ੍ਰੋਬਲਮ ਸੀਗੀ ਤੁਹਾਨੂੰ? 5 ਸਾਲ ਤੋਂ। 5 ਸਾਲ ਤੋਂ ਪ੍ਰੋਬਲਮ ਸੀਗੀਆਂ। ਤੇ ਤੁਸੀਂ ਕਿੰਨਾ ਦਾ ਟ੍ਰੀਟਮੈਂਟ ਲਿਆ ਇੱਥੋਂ? ਮੈਂ 1 ਮੰਥ ਲਿਆ ਸੀ। ਮਤਲਬ ਉਹਦੇ ਨਾਲ ਮੈਨੂੰ ਫਰਕ ਪਿਆ, ਕਾਫੀ ਫਰਕ ਪਿਆ, ਆਰਾਮ ਮਿਲਿਆ। ਮਤਲਬ ਮੈਨੂੰ ਕੰਮ ਕਰਨ 'ਚ ਵੀ ਦਿੱਕਤ ਆਉਂਦੀ ਸੀਗੀ। ਮਤਲਬ ਮੈਂ ਪਰੇਸ਼ਾਨ ਹੋ ਗਈ ਸੀਗੀ। ਫਿਰ ਲੇਟੇ ਰਹਿਣਾ, ਕਾਫੀ ਮੈਡੀਸਿਨ ਖਾ ਕੇ ਵੀ ਪਰੇਸ਼ਾਨ ਹੋ ਗਈ। ਕਿੱਥੋਂ ਮੈਂ ਕਾਫੀ ਡਾਕਟਰਾਂ ਤੋਂ ਮੈਂ ਮੈਡੀਸਿਨ ਖਾਧੀ ਆ, ਮੈਨੂੰ ਕਿਤੋਂ ਆਰਾਮ ਨਹੀਂ ਮਿਲਿਆ। ਠੀਕ ਹੈ। ਤੇ ਹੁਣ ਤੁਹਾਨੂੰ ਕਿੱਦਾਂ ਕੋਈ ਪ੍ਰੋਬਲਮ ਹੈਗੀ ਆ? ਹੁਣ ਮੈਨੂੰ ਕੋਈ ਦਿੱਕਤ ਨਹੀਂ ਗੀ। ਹੁਣ ਮੈਨੂੰ ਇੰਨਾ ਮਤਲਬ ਡਾਕਟਰ ਸਰ ਦਾ ਮੈਂ ਇੱਥੇ ਮੈਂ ਟ੍ਰੀਟਮੈਂਟ ਲਿਆ, ਮੈਨੂੰ ਬਹੁਤ ਆਰਾਮ ਹੈਗਾ। ਕੋਈ ਹੁਣ ਨੱਕ ਬੰਦ ਹੁੰਦਾ ਹੋਵੇ, ਛਿੱਕਾ ਵਗੈਰਾ ਕੁਛ ਨਹੀਂ ਹੈਗਾ? ਸਭ ਠੀਕ ਹੈ, ਬਿਲਕੁਲ ਰਿਲੀਫ ਹੈਗਾ। ਤੁਸੀਂ ਟੋਟਲ ਕਿੰਨੇ ਮਹੀਨੇ ਇੱਥੋਂ ਦਵਾਈ ਖਾਧੀ ਹੈ? 8 ਮਹੀਨੇ ਖਾਧੀ ਮੈਂ। 8 ਮਹੀਨੇ ਪੂਰੀ ਦਵਾਈ ਖਾ ਕੇ ਰੈਗੂਲਰ ਖਾਂਦੇ ਰਹੇ ਹੋ? ਹਾਂਜੀ, ਰੈਗੂਲਰ ਖਾਧੀ। ਜਿਹੜੇ ਤੁਹਾਨੂੰ ਪਰਹੇਜ਼ ਦੱਸੇ ਗਏ ਸੀ ਸਾਰੇ ਉਹ ਵੀ ਪਰਹੇਜ਼ ਵੀ ਕਰਿਆ, ਰੈਗੂਲਰ ਮੈਂ ਦਵਾਈ ਵੀ ਖਾਧੀ ਆ। ਹੁਣ ਤੁਸੀਂ ਬਿਲਕੁਲ ਠੀਕ ਹੋ? ਕੋਈ ਦਿੱਕਤ ਨਹੀਂ ਹੈਗੀ? ਕੋਈ ਛਿੱਕਾ, ਕੋਈ ਨੱਕ 'ਚ ਪਾਣੀ ਆਣਾ? ਬਿਲਕੁਲ ਠੀਕ ਹੋ? ਬਿਲਕੁਲ ਠੀਕ। ਇੱਦਾਂ ਤੁਹਾਨੂੰ ਵੀ ਰਿਲੀਫ ਮਿਲ ਸਕਦਾ ਹੈ। ਜੇ ਤੁਹਾਨੂੰ ਵੀ ਐਲਰਜੀ ਦੀ ਕੋਈ ਪ੍ਰੋਬਲਮ ਹੈ, ਤੁਸੀਂ ਅੱਜ ਹੀ ਡਾਕਟਰ ਸ਼ਾਰਦਾ ਆਯੁਰਵੇਦ ਨੂੰ ਕੰਸਲਟ ਕਰੋ। ਥੈਂਕ ਯੂ।